ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਆਏ ਹੋਏ ਤੇ ਜੀ ਖੇਤ ਵਿੱਚ ਬਾਬਾ ਜੀ ਨਾਲ ਮੱਕੀ ਜੀ ਦੇਖਣ ਆਏ ਵੇ ਅਤੇ ਖੇਤ ਵਿਹਲਾ ਕਰੀਏ ਮੜੀ ਹੁਣ ਮੀਂਹ ਕਰਕੇ ਪਾਣੀ ਖੜਨ ਕਰਕੇ ਪੀਲੀ ਜੀ ਹੋਣ ਲੱਗ ਗਈ ਅਤੇ ਇਹਨੂੰ ਹੁਣ ਵਢਾ ਦਈਏ ਦੇਖਦੇ ਆ ਟਾਲ ਪਾ ਸਿੱਟਣੀ ਆ ਜਾਂ ਫਿਰ ਪਹਿਲਾਂ ਜਿੱਥੇ ਸਿੱਟੀ ਤੀ ਆ ਚਾਰ ਵਾਲਿਆਂ ਕੋਲ ਉੱਥੇ ਦੇਖਦੇ ਆ ਬਾਕੀ ਬਾਬਾ ਜੀ ਨਾਲ ਕਰਦੇ ਗੱਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਬਾਬਾ ਜੀ ਕਿਵੇਂ ਹੋ ਜੀ? ਠੀਕ ਹੈ, ਕੰਮ ਚੱਲਦਾ ਧਾਨਾ ਦਾ। ਉੱਧਰ ਮੁਕਲੀ ਮੰਡ 'ਚ ਹੁਣ ਕੱਲ੍ਹ ਨੂੰ ਮੰਡ 'ਚ ਰੇਹ ਪਾ ਕੇ ਆਵਾਂਗੇ। ਦਵਾਈ ਕੱਲ੍ਹ ਤਾਂ ਪਾਏ ਦਿੱਤੀ ਸੀ। ਹਾਂਜੀ, ਬਾਕੀ ਤਾਂ ਹੁਣ ਬਾਸਮਤੀ ਰਹਿ ਗਈ, ਉਹ ਕਦ ਲਾਉਣੀ ਆ? ਬਸ ਲਾਉਣੀ ਆ। ਮੈਂ ਗਿਆ ਤਾਂ ਟਾਲ ਵਾਲਿਆਂ ਕੋਲ, ਉਹ ਕਹਿੰਦੇ ਵੀ ਦੋ ਦਿਨ ਠਹਿਰ ਜਾ। ਨਹੀਂ ਬਾਸਮਤੀ, ਉਹ ਆਹੋ ਮੱਕੀ ਵੱਢ ਕੇ ਹੀ ਗਏ ਲਾਉਂਗੇ। ਉਹੀ ਜਗ੍ਹਾ ਮੈਂ ਲਾਉਣੀ ਆ ਉੱਥੇ, ਹੈ ਨਾ? ਆਹੋ, ਇੱਧਰ ਲਾ ਵੀ ਮੱਕੀ ਵਾਲਾ ਵਿਹਲਾ ਹੋ ਜਾਣਾ। ਹਾਂਜੀ, ਇੱਧਰ ਲਾ ਵੀ ਗੇਰ ਕੇ ਟਾਲ ਪਰ ਕਰ ਦੇਣਾ। ਹਾਂਜੀ, ਲਾ ਦੇਣੀ ਆ ਬਾਸਮਤੀ। ਲਾ ਦੀ ਜਾਂ ਨਹੀਂ, ਮੱਕੀ ਸੁੱਕ ਜਾਣੀ, ਉਹਨੂੰ ਵੱਢ ਲਈਏ ਛੇਤੀ। ਲੱਖ ਜਾਣਾ, ਆ ਜਾ ਦੇਖ ਲੈਂਦੇ ਹਾਂ ਹੁਣ ਵੀ ਕਿਸ ਤਰ੍ਹਾਂ ਦੀ ਇਹ ਗੱਲਬਾਤ ਹੈ। ਬਈ ਆਏ ਆ ਵੀ ਟਾਈਮ ਤਾਂ ਲੱਗਦਾ ਹੀ ਹੈ ਹਰੇਕ ਕੰਮ ਨੂੰ। ਹਾਂਜੀ, ਅੱਜ ਕੱਲ੍ਹ ਨੂੰ ਜੇ ਅਸੀਂ ਆਪਾਂ ਪਰਸੋਂ ਨੂੰ ਮੱਕੀ ਸ਼ੁਰੂ ਕਰਤੀ, ਤਿੰਨ ਕੁ ਦਿਨ ਵਿੱਚ ਗੇਰ ਕੇ ਵਿੱਚੇ ਗਾਹਣ ਕਰ ਦੇਣਾ ਇੱਕ ਦਿਨ 'ਚ। ਹਾਂਜੀ, ਗਾਹਣ ਕਰਕੇ ਸਮਝ ਲੈ ਤੂੰ ਲੱਗ ਗਈ, ਗਾਹਣ ਕਰ ਲਿਆ ਸਮਝ ਲੈ ਲੱਗ ਗਈ। ਵਢਾ ਦਈਏ ਕੱਲ ਪਰਸੋਂ ਤੇ ਕਹਿ ਦਿਓ। ਕੱਲ ਨੂੰ ਕਹਿੰਦਾ ਫੇਰ ਪਾਣੀ ਕਰਕੇ ਹੋ ਗਈ ਥੋੜੀ ਜਿਹੀ ਨਾ ਕੰਮ ਕੋੜੀ, ਉਹਨਾਂ ਨੂੰ ਕਹੀ ਜਾਂਦਾ ਉਹਨਾਂ ਦੇ ਨਾ ਕੋਈ ਜਵਾਬ ਦੇ ਲੈਂਦਾ ਨਾ ਉਹ ਕਰਦਾ ਬਈਆਂ ਤੇ ਉਹ ਉਹਨਾਂ ਤੇ ਜਿਹੜੇ ਅਚਾਰ ਬਣਾਉਂਦੇ ਕੋਟਲੀ ਵਾਲੇ ਡੁੱਗਰੀ ਵਾਲੇ। ਹਾਂਜੀ, ਬਈ ਕਰਤਾ ਸ਼ੁਰੂ ਬਣਾਉਣਾ ਕਿ ਨਹੀਂ ਕਹਿੰਦੇ ਵੀ ਹਲੇ ਅਸੀਂ ਅਟਕੇ ਵੀ ਹੈਗੇ, ਲੇਬਰਾਂ ਲੂਬਰਾਂ ਗੀਆਂ ਦੇਖਦੇ ਹਾਂ ਵੀ ਉਹਦੇ ਕਰਕੇ ਹੈਗੇ ਲੱਗੇ। ਬਾਕੀ ਇਹਨਾਂ 'ਚ ਪਾਤਾ ਰੇ, ਇਹਨਾਂ 'ਚ ਪਾਤਾ ਕੱਲ੍ਹ ਰੇ ਤਾਂ ਹੁਣ ਇੱਕ ਕਿੱਲਾ ਤਾਂ ਉਹੀ ਰਹਿ ਗਿਆ, 5 ਕਿੱਲੇ ਸਾਰਿਆਂ 'ਚ ਪੈ ਲਿਆ। ਫਿਰ ਦੁਬਾਰਾ ਹੀ ਸ਼ੁਰੂ ਕਰਨੀ ਆਪਾਂ ਨੇ ਉੱਥੇ ਤੇ ਨਾ ਬੰਨ ਕੋਲ ਤੇ। ਹਾਂਜੀ ਹਾਂਜੀ, ਇਹ ਕੱਲ੍ਹ ਨੂੰ ਰਹਿ ਗਏ ਮੰਗੂਰੇ ਹੀ। ਮੰਗੂਰੀ ਤਾਂ ਅੱਜ ਆਹੋ ਮਿਲਿਆ ਤੁਹਾਨੂੰ, ਕਹਿੰਦਾ ਕਹਿੰਦਾ ਮੈਂ ਕੱਲ੍ਹ ਨੂੰ ਪਵਾਊਂਗਾ ਰੇ ਜ਼ਰੂਰ। ਹਾਂਜੀ, ਫਿਰ ਇੱਕ ਭਈਏ ਨੂੰ ਕਿਹਾ, ਇੱਕ ਭਈਆ ਆਪਣਾ ਹੈ ਇਸਨੂੰ ਕਹਿ ਕੇ ਕਹਿੰਦਾ ਦੋਹੇ ਜਣੇ ਪਾ ਦੂੰਗੇ, ਤਿੰਨ ਜਣੇ ਹੋ ਜਾਣੇ ਹੋ ਜਾਣੇ। ਹਾਂਜੀ, ਅਤੇ ਬੰਨ ਕੋਲ ਵੀ ਪਵਾ ਦਈਏ। ਹਾਂਜੀ ਹਾਂਜੀ, ਇੱਥੇ ਵੀ ਪਵਾ ਦਈਏ, ਫਿਰ ਦੋ ਕੁ ਦਿਨ ਮੱਕੀ 'ਚ ਲੱਗ ਜਾਣੇ, ਫਿਰ ਉਲਝਣੇ ਗੱਲੋਂ ਵਧੀਆ ਸੰਗਾ। ਪਹਿਲਾਂ ਸਿੱਧ ਜਿਹੜੇ ਇੱਕ ਇੱਕ ਗੇਲਾ ਸਾਰਿਆਂ 'ਚ ਪੈ ਗਿਆ, ਇੱਕ ਇੱਕ ਤਾਂ ਪੈ ਗਿਆ ਇੱਕ ਗੇਲਾ ਇਹਨਾਂ ਵਿੱਚ ਵੀ ਉਹਨਾਂ ਵਿੱਚ ਵੀ ਪਾਣੀ ਚੱਲ ਪਿਆ ਆਪਣਾ। ਹਾਂਜੀ ਬਾਬੂ ਜੀ, ਪੁੱਛਿਆ ਕਿਤੇ ਮੱਕੀ ਬਾਰੇ? ਮੱਕੀ ਬਾਰੇ ਮੈਂ ਗਿਆ ਤਾਂ ਰੋਪੜ ਕੱਲ੍ਹ। ਅੱਛਾ ਜੀ, ਉਹ ਕਹਿੰਦੇ 2 ਦਿਨ ਰੁਕ ਜਾ। ਹਾਂਜੀ, ਅਤੇ ਉਸ ਬਾਅਦ ਵਿੱਚ ਫਿਰ ਕਰ ਲੈਂਦੇ ਪ੍ਰੋਗਰਾਮ ਨਾ, ਫਿਰ ਅਚਾਰ ਵਾਲੇ ਕੋਲ ਸਿੱਟਣੀ ਹੈ ਤਾਂ ਉੱਥੇ ਟਾਲਵਾ ਸਿੱਟ ਦੀ ਰੋਪੜ। ਕੱਲ੍ਹ ਨੂੰ ਫੈਸਲਾ ਹੋਣਾ ਇਸ ਗੱਲ ਦਾ। ਅੱਛਾ ਜੀ, ਮੱਕੀ ਇਹ ਗੰਨੇ 'ਚ ਕੱਲ੍ਹ ਰੇ ਪਾ ਦਿੱਤਾ। ਹਾਂਜੀ, ਖੀਰੇ ਬੜੇ ਉੱਤਰੇ ਅਤੇ ਉਹਦੇ 'ਤੇ 100-100 ਲਿਫਾਫਾ ਖੀਰਿਆਂ ਦਾ। ਅੱਛਾ ਜੀ, ਗੰਨਾ ਸਿੱਧਾ ਬਹੁਤ ਹੈ ਨਾ ਲਾਇਆ ਵਾ। ਹਾਂਜੀ, ਬਾਕੀ ਪੀਲੀ ਹੋਣ ਲੱਗ ਗਈ ਥੋੜ੍ਹੀ ਜਿਹੀ, ਹੈ ਨਾ? ਮੀਂਹ ਦਾ ਪਾਣੀ ਖੜਾ, ਪੀਲੀ ਤਾਂ ਆਏ ਆ ਵੀ ਹੁਣ ਪਾਣੀ ਕਰਕੇ ਵੀ ਆ ਕੁਛ ਪੱਕ ਵੀ ਜਾਂਦੀ ਆ ਬਈ, ਪਾਣੀ ਕਰਕੇ ਵੀ ਪੱਕਦੀ ਆ, ਸੁੱਕਦੇ ਆ ਟਾਂਡੇ ਕਮਲਾਉਂਦੇ, ਬਾਕੀ ਟਾਈਮ ਵੀ ਹੋਇਆ ਹੋਇਆ ਇਹ ਕੁੱਕੜੀ ਦਾ। ਹੁਣ ਦੇਖਦਾ ਲੈ ਆ ਕੁੱਕੜੀ ਪੂਰੀ ਆ ਹੁਣ ਹਰੇਕ ਟਾਂਡੇ ਵਿੱਚ ਵੀ ਅਪਾਰ ਆ ਵਿੱਚ, ਦੇਖਦਾ ਲੈ ਹੁਣ ਇਹਨੂੰ ਗੇਰਦੇ ਨਹੀਂ ਹੈਗੇ, ਨਾਲ ਸਾਲਾ ਕੋਈ ਸਹਾਰਾ ਦਿੰਦੇ ਨੇ ਘਰ ਦੇ ਬਈ ਚੱਲ ਬਈ ਚੱਲੀਏ ਲੱਗੀਏ ਕੱਲ੍ਹ ਤੇ ਸ਼ੁਰੂ ਕਰਨ, ਹੈਂ ਬਸ ਲੱਗ ਜਾਂਦੇ ਆ ਕੱਲ ਪਰਸੋਂ ਲੱਗੋ ਕੱਲ੍ਹ ਤੇ ਦੇਖਦਾ ਕੁੱਕੜੀ ਇਸ ਤਰ੍ਹਾਂ ਦੀ ਪਈ ਹੈ ਲੈ ਜਾਂ ਚ ਤਾਂ ਲੈ ਕੁੱਕੜੀ ਤਾਂ ਵਧੀਆ ਦੇਖ ਦਾਣਾ ਲੈ ਦੇਖ ਤਾਂ ਹਾਂਜੀ ਐਨ ਪਿਆ ਮੋਟਾ ਦਾਣਾ, ਫੇਰ ਇਹਨੂੰ ਗੇਰ ਨਾ ਲੱਗੋ ਸੁਣ ਸੂਰ ਤੇ ਚੱਕ ਦੀਏ ਸੂਰ ਪੈਂਦਾ ਹੈ ਸਾਲਾ ਪੂਰਾ। ਹਾਂਜੀ ਹਾਂਜੀ, ਨਾਲੇ ਪੰਨੀ ਉਹਦੇ ਬਾਸਮਤੀ ਜੋਗੇ ਕਰੀਏ ਖੇਤ ਤੇ ਆ। ਹੋਰ 4 ਦਿਨ ਦੀ ਗੱਲ ਹੁੰਦੀ ਆ ਸਰ, ਹੈ ਦੇਖ ਕੁੱਕੜੀ ਦੇਖੋ
खेत रब ना पावे मीह ना इन कल परसों शुरू करिए दो तीन दिन च होना बेला हां चाहे 10 रुपए कट्टे बिके पई बिके खेत च पानी छड़िए गहन करिए गिरी लाइए हां जी है कि नहीं और बस दो तीन दिन के ना करवाओ काम नु कसक ठीक है कल ते कल मैं पुछे होना सच रे हां मैं करे आउनी है गल बात चाहे दो टाला पर करे आ एक तेरे किन्नी सट दने एक उधर सट दने फिर अगले दिन उधर उधर सट दने चल कम खाते दो दिन लगने है कि नहीं हां जी कल नु अपना करिए जरूर हां ला दी अपना बासमती इथे देखो लिए तारा और इनू ट्राली बढ़ती हो जानी है बस खोल ना सूर उरे भी आ जांदे जी सूर और सूरा ने बिच एक दिन तक समान पाता था अच्छा जी दसवीं मैं क्या देखे पांच सूर निकले एडे एडे सूर साले बहु उथे गए उथे ते ओ केंद्र वाले जन्ने च बढ़ गए जाके समझा हां जी उधर ज्यादा पीली लगती मेनू किधर उधर ज्यादा सुकी भी लगती है उधर भी पानी है उधर पानी मैं कहता खड़ा होऊंगा ढाल होनी उधर ना हां जी अरे रेजर मराया मां अच्छा सारे च रेजर मरा के फिर उतरया था यानी पानी भी है मार माड़ी मोटी है आहो सुका दंदी आ लगातार खड़ जवे हफ्ता पानी फिर तो सुके जांदी है आ देख है वो कुकड़ी सुकदी नहीं कुकड़ी पूरी पई है भरी भी चलो हुण फिर चलदे घर नूं सब्जी भी लेके जानी हुणी सब्जी तां अज इन्नी बाहर ते आ गई ना हुण तोड़ी नहीं अज नहीं अज फिर स्प्रे करी है अच्छा जी स्प्रे कराई है रे गेरिया है ओदे च चूचुआ बेचार बेंगनी च लंबी है अच्छा जी ओहो मैं क्या भी तू रहने दे अज मैं जा सवेरों गया उथा मिर्च आर तेरी बेंगनी वगैरह मंडी मिर्च हां 12 रुपए मिर्च बिके 10 रुपए मिर्च इन्नी सो हो किलो हां किथे परसों 20-25 ਵਿਕ ਦੀ ਦੀ 20 ਆਦਮਾ ਲੰਘ ਗਿਆ ਕੰਮ ਬਾਹਰ ਤੇ ਆ ਗਿਆ ਜੀ ਅੱਜ ਮੈਂ ਤੜਵਾਈ ਹੋਣੀ ਮਹਾਂ ਰਹਿਣੇ ਦੋ ਯਾਰ ਹਾਂਜੀ ਹੋਰ ਕੰਮ ਕਰ ਲੋ ਪੱਲੇ ਫੇ ਕੱਲ ਤੇ ਲੱਗ ਜੂਗੇ ਤੋੜਨ ਅੱਜ ਫੇਰ ਛੱਡਿਆ ਤਾਂ ਹੁਣ ਕੱਲ ਨੂੰ ਸੱਜਰੇ ਫੇਰ ਜਾਊਂਗਾ 11 ਤੇਰੇ ਹੋ 9 ਲਫਾਫੇ ਤੇ ਹਾਂਜੀ 9 ਮਿਰਚ ਦੇ ਦੇ ਦੋ ਚੂਚੂਆਂ ਦੇ ਦੇ ਹਾਂ 11 ਲਫਾਫੇ ਤੇ ਹਾਂਜੀ ਉਕਣੇ ਪਏ ਤੇ ਕੋਈ ਨਹੀਂ ਤਾਂ ਵਿਕਿਆ ਮੈਂ ਤਾਂ ਜਦੇ ਮੁੰਡੇ ਮੈਂ ਤਾਂ ਮੰਡ ਨੂੰ ਲਾ ਗਿਆ पैसे दे दने चाहे जी अगले जदे बिक दी जदे दे दने पैसा दी तां कोई दिक्कत नहीं हैगी अपने मुंडे कमाल परी अपने मंगू ही रखदे माल नूं सांभ के उतरे ओ करदे आवा जाना सत श्री अकाल बुलाउंदे आ तां बल्ले ते इत्थे रोड पर मिली जांदे आउंदे जांदे उहनां दे गैल जो है प्यार प्रेम बाकी गर्मी बहुत होई दी आ गर्मी तां पसीना आ रहा है खड़े खड़े नूं आले दाले पत्तर वी सोई जांदे आ बाकी ਅਸੀਂ ਕਹਿ ਦਿੰਦੇ ਵੀ ਰੱਬਾ ਮੀਂਹ ਪਾਈ ਨਾ ਮੱਕੀ ਕਰਕੇ ਪਰ ਮੀਂਹ ਲੋਕ ਤਾਂ ਕਹਿੰਦੇ ਆ ਹੋਰ ਗਰਮੀ ਬਹੁਤ ਪੈ ਜਵੇ ਸਮਝਿਆ ਮੀਂਹ ਪੈਂਦਾ ਥੋੜੀ ਦੇਰ ਰਹਿੰਦਾ ਠੰਡਾ ਮੌਸਮ ਜਦੀ ਫੇਰ ਗਰਮੀ ਜੀ ਹੋ ਜਾਂਦੀ ਨਹੀਂ ਨਾ ਧਰਤੀ ਹੈ ਜਿਹੜੀ ਅਜੇ ਇਹ ਪੜਵਾ ਦਿੰਦੀ ਹੈ ਪਾਣੀ ਕਰਕੇ ਪਾਣੀ ਗਰਮ ਹੋ ਜਾਂਦਾ ਤੇ ਉੱਪਰ ਨਾਲ ਉਹ ਕਰਕੇ ਮਸੀ ਹੋ ਜਾਂਦੀ ਹੈ ਉਹਦੇ ਕਰਕੇ ਫੇਰ ਉਹ ਹੋ ਜਾਂਦਾ ਹੈ ਤੱਤੀ ਹਵਾ ਤੱਤੀ ਗਰਮ ਚੱਲ ਪੈਂਦੀ ਹਵਾ ਉਹਦੇ ਗਲ ਪੜਦਾ ਸ਼ੁਰੂ ਹੋ ਜਾਂਦੀ ਹੈ ਹੁਣ ਦੇਖ ਲੈ ਟਾਈਮ ਕਿਆ ਹੈ 6 ਵਜੇ ਅਜੇ ਵੀ ਗਰਮੀ ਪੂਰੀ ਧੁੱਪ ਹੋਰ ਗਰਮੀ ਬਹੁਤ ਗਰਮੀ ਅਜੇ ਵੀ ਪੂਰੀ 6 ਵਜੇ ਵੀ ਹੌਲੀ ਹੌਲੀ ਪੈਣ ਅਗਲੇ ਮਹੀਨੇ ਤੱਕ ਫਰਕ ਲਾਹੌਰ ਮਾਹੀ ਮਹੀਨਾ ਗਰਮੀ ਆ ਠੰਡਾ ਹੀ ਆਉਣੀ ਆ ਹਾਂਜੀ ਅਸਲੀ ਤਾਂ ਹੈਗੀ ਆ ਭਾਦੋਂ ਦੀ ਗਰਮੀ ਹਾਂਜੀ ਭਾਦੋਂ ਦੀ ਗਰਮੀ ਆ ਸਿਆਣੇ ਕਹਿੰਦੇ ਆ ਕਹਿੰਦੇ ਇਹ ਕਹਾਵਤ ਆ ਇੱਕ ਕਹਾਵਤ ਆ
ਬਈ ਰੱਬਾ ਜੱਟ ਦੀ ਜੂਨ ਨਾ ਪਾਈ ਡੋਲ ਡੋਲ ਘੁੰਮਣਾ ਪਊਗਾ ਹੈਂ ਸਾਧ ਬਣ ਗਿਆ ਤਾਂ ਜੱਟ ਭਾਦੋਂ ਦੇ ਮਹੀਨੇ ਚ ਹਾਂ ਗਰਮੀ ਚ ਕਿਤੇ ਕੰਮ ਹੁੰਦੇ ਤੇ ਕਿਤੇ ਖੇਤੀ ਬਾੜੀ ਕਰਨੀ ਉਇਓ ਤਾਂ ਨੀ ਸਿਖਾਲੀ ਫਸਲ ਦਿਨ ਰਾਤ ਮੰਗਦੀ ਹੈ ਕੋਲ ਗੇੜਾ ਛੇੜਾ ਰੇ ਮਿੱਟੀ ਪਾਣੀ ਤਾਂ ਫਸਲ ਹੁੰਦੀ ਹੈ ਅਰੇ ਜੱਟ ਨੇ ਜੇ ਨੇੜੇ ਹੀ ਨਾ ਆਇਆ ਓਹਦੇ ਖੇਤ ਦੇ ਓਹਨੇ ਉੱਥੇ ਤੇ ਦੇਣਾ ਕਿਆ ਹੈ ਸਹੀ ਹੈ ਜੀ ਦੇਖੋ ਜੀ ਆਪਾਂ ਨੂੰ ਤਾਂ ਰੱਬ ਨੇ ਐਨ ਮੌਜਾਂ ਲਾਈਆਂ ਪਈਆਂ ਹੈ ਪੂਰੀਆਂ ਹਰੇਕ ਕੰਮ ਵਿਚ ਬਰਕਤ ਹੈ ਰੱਬ ਨੂੰ ਆਦਰ ਰੱਖੀਦਾ ਹੈ ਕੰਮ ਕਰੀਦਾ ਹੈ ਕੋਈ ਘਾਟੇ ਵਾਲਾ ਕੰਮ ਨੀ ਹੈਗਾ ਸਮਝ ਕੋਈ ਗੇੜਾ ਮਾਰੋ ਹੈ ਕਿਆ ਫਸਲ ਕਿਆ ਕੁਛ ਕਹਿੰਦੀ ਹੈ ਕਿਆ ਕਹਿੰਦੀ ਹੈ ਪਾਣੀ ਕਿਆ ਕਹਿੰਦੀ ਹੈ ਮਿਹਨਤ ਕਰੂੰਗੇ ਫਿਰ ਤਾਂ ਉਹਦਾ ਫਲ ਤਾਂ ਮਿਲਣਾ ਹੀ ਕਰਕੇ ਜਦੇ ਇਹ ਵੱਟਾਂ ਸਾਫ਼ ਕਰਾਉਣੀਆਂ ਤੂੰ ਗਿੱਲਾਂ ਸਪਰੇ ਕਰਤੀ ਜੀ ਮਲਣੇ ਦੇ ਹੁਣ ਦਾਤੀ ਦੇ ਗਲੇ ਵੱਟਾਂ ਚਾਰ ਛਪੇਰੇ ਖੇਤਾਂ ਦੀਆਂ ਸਾਫ ਕਰਾਉਣੀਆਂ ਘੁਮਾਉਣੇ ਜਰੂਰ ਹੈ ਬੰਦੇ ਵਿਚ ਦਿਹਾੜੀ ਪਰ ਚਾਹੇ ਠੇਕਾ ਦਵਾਂ ਕੱਖ ਪੱਟਣੇ ਨੂੰ ਨੀ ਜਿਹੜਾ ਘੁੰਮ ਜਾਣਾ ਵਿਚ ਓਹਦੇ ਗੱਲ ਜੜ ਹੈ ਜਿਹੜੀ ਜੜ ਚੱਲ ਪੈਂਦੀ ਹੋਰ ਜੀਰੀ ਦੀ ਉਧਰ ਇਧਰ ਹਟ ਜਾਂਦੀ ਹੈ ਸਮਝਿਆ ਘੁੰਮਣਾ ਜਰੂਰ ਜੇ ਕਹੀਏ ਇਹਦੇ ਚ ਕੱਖ ਨੀ ਇਹਦੇ ਚ ਬੜੋ ਹੀ ਨਾ ਖੇਤ ਚ ਉਹ ਗਲਤ ਹੈ ਇਹਦਾ ਜਰੂਰ ਖੇਤ ਦੇ ਵਿਚ ਕਿੰਨਾ ਪੈੜਾ ਪੈ ਜਾਣ ਆਰ ਕੱਖ ਦਾ ਬੂਟਾ ਪੱਟ ਕੇ ਪੈਰ ਦੇ ਗੈਲ ਵਿੱਚੇ ਦੱਬਦੇ ਸਮਝਿਆ ਇਹਨ ਫਸਲ ਪੂਰੀ ਦਿੰਦੀ ਹੈ ਸਮਝਿਆ ਇਹਦਾ ਤੁਸੀਂ ਤਾਂ ਭਲਾ ਹੁਣ ਕਰਦੇ ਨੀ ਨਾ ਤੁਹਾਨੂੰ ਪਤਾ ਇਹ ਤਾਂ ਸਾਨੂੰ ਪਤਾ ਛੱਡ ਦੇਣੇ ਕੱਖ ਪਾ ਦੇਣੇ ਪੈ ਜਾਣਾ ਸਮਝਿਆ ਫਿਰ ਹੌਲੀ ਹੌਲੀ ਟਰੈਕਟਰ ਲਿਆਂਦਾ ਸੈਂਤੀ ਦਾ ਜਦ ਬੋਰ ਕਰਾਇਆ ਉਹ ਆਪਣਾ ਬਹੁਤ ਨਹੀਂ ਖਾਸ ਨੀ ਸ਼ੌਂਕ ਤੇ ਇੱਕ ਤਾਂ ਜੋੜੀ ਰੱਖੀ ਹੋਈ ਹੈ ਪਿੰਡ ਚ ਉਹ ਬੋਰ ਜਿਹੜਾ ਇਹ ਕਿਸੇ ਦਾ ਪਿੰਡ ਵਿਚ ਬੋਰ ਨਹੀਂ ਤਾ ਜਦ ਕਰਾਇਆ ਸਭ ਤੇ ਪਹਿਲਾਂ ਬੋਰਾਂ ਦਾ ਕੰਮ ਸ਼ੁਰੂ ਪਹਿਲਾਂ ਤਾਂ ਹੰਟ ਹੁੰਦੇ ਸੀ ਉਹ ਖੂਹ ਨੀ ਹੈਗਾ ਤਾਂ ਬਹੁਤਾਂ ਜੋੜ ਰੱਖਣਾ ਬਸ ਹੌਲੀ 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 ਚੱਲੀ ਜਾਂਦੇ ਦੇ ਕੰਮ ਫੇਰ ਹੁਣ ਗਾਹਾਂ ਗਾਹਾਂ ਸੈਂਸਾਂ ਵਧੀ ਜਾਂਦੀਆਂ ਫੇਰ ਫੱਤੂ ਨੇ ਕਰਾ ਲਿਆ ਬੋਰ ਕੁਲਜੀਤ ਨੇ ਕਰਾ ਲਿਆ ਆੜੀ ਇਹਨਾਂ ਦੀ ਵੀਰੇ ਗੱਲ ਪੂਰੀ ਤੀ ਉਹ ਕਹਿੰਦੇ ਵੀ ਤੂੰ ਵੀ ਕਰਾ ਉਹ ਕਹਿੰਦਾ ਵੀ ਮੇਰੇ ਕੋਲ ਨੀ ਪੈਸੇ ਮੈਂ ਇੱਥੇ ਨੀ ਹੋਣਾ ਹੈਗਾ ਉਹ ਕਹਿੰਦੇ ਤੈਨੂੰ ਕਿਹਾ ਅਸੀਂ ਕਰਾ ਦੇਣਾ ਵੀ ਪੈਸੇ ਜਦ ਆਉਂਗੇ ਜਾਂਦੇ ਨੇ ਲਾਲਾ ਹੁੰਦਾ ਤਾਂ ਉੱਥੇ ਮਰੰਡੇ ਬੋਰਾਂ ਦਾ ਸਮਾਨ ਉਹਦੇ ਬਸ ਉੱਥੇ ਦੇ ਮਾਲ ਚੁਕਵਾ ਲਿਆ ਬੋਰ ਕਰਵਾ ਦਿੱਤਾ ਬੋਰ ਕਰਵਾ ਦਿੱਤਾ ਉਹਦੇ ਬਾਅਦ ਚ ਇਹ ਆਪਣੇ ਟਰੈਕਟਰ ਦੋ ਇੰਟਰ ਨਵੇਂ ਲਿਆਂਦੇ ਦੋਹਾਂ ਨੇ ਇਕੱਠੇ ਕੁਲਜੀਤ ਨੇ ਅਰੱਪਾ ਨੇ ਇਕੱਠੇ ਹੀ ਮੋਟਰਸਾਈਕਲ ਲਿਆਂਦੇ ਜੱਦੀ ਹੁੰਦੇ ਤੇ ਜਦ ਜੱਦੀ ਮੋਟਰਸਾਈਕਲ ਇਕੱਠੇ ਹੀ ਹੜੰਬੇ ਲਿਆਂਦੇ ਸਮਰਾਲੇ ਇਕੱਠੇ ਹੀ ਦੋਹਾਂ ਨੇ ਇੰਨੀਆਂ ਆੜੀਆਂ ਹੁੰਦੀਆਂ ਭੈਣੀਆਂ ਚੌਂਤੇ ਵਾਲਾ ਕੁਲਜੀਤ ਬਸ ਦੇਖ ਲੈ ਤੂੰ ਬਈ ਫਿਰ ਜਦ ਕਿਰਾਇਆ ਕਰਦੇ ਤੇ ਗੱਲ ਛੱਡ ਦੇ ਤੂੰ ਪਹਿਲੇ ਸਾਲ ਉਹ ਚਲੇ ਗਏ ਤੇਰੇ ਖੈੜ ਤੇ ਪਰੇ ਲਾਂਡਰਾਂ ਕੋਲ ਰਿਸ਼ਤੇਦਾਰੀ ਤੇ ਕਿਰਾਇਆ ਕਰਨ 150 ਬੋਰੀ ਕਣਕ ਦੀ ਬਣੀ ਪਹਿਲੇ ਸਾਲੇ ਉੱਥੇ ਦੇਖ ਲੈ ਤੂੰ 150 ਬੋਰੀ ਕਿਰਾਏ ਦੀ ਹੜੰਬੇ ਗਿਲ ਕੁਇੰਟਲ 150 ਕੁਇੰਟਲ ਫਿਰ ਆ ਕੇ ਉਰੇ ਲਾਇਆ ਸੀ ਜਿਹਨੇ ਆਪਣਾ ਚਲੋ ਹੁਣ ਬਾਬੂ ਜੀ ਚੱਲਦੇ ਫਿਰ ਘਰ ਨੂੰ ਹਾਂ ਚੱਲ ਬਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ